ਤਾਂ ਗਿਣੀ ਗਏ ਸਿੱਧੀਆਂ ਆਮ ਆਦਮੀ ਪਾਰਟੀ ਨੂੰ ਜਾਏਗੀਆਂ। 60% ਦੇ ਲਗਭਗ ਵੋਟਾਂ ਪੈ ਗਈਆਂ, 60% ਵੋਟਾਂ ਪੈ ਗਈਆਂ ਜੀ, ਕਿਤੇ ਐਂ ਹੋਇਆ ਨਹੀਂ। ਉਦੋਂ ਬਾਅਦ ਹੁਣ ਸਾਰੇ ਡਰੇ ਪਏ ਨੇ, ਉਹ ਕਿੱਧਰ ਗਏ ਹੁਣ ਬਾਜਵੇ ਹੋਰੀ, ਕਿੱਧਰ ਗਏ ਹੁਣ ਉਹ ਜਾਖੜ ਹੋਰੀ, ਕਦੇ ਬੋਲੇ ਹੀ ਨਹੀਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸਾਡੇ ਝੂਠ ਲੋਕ ਫੜ ਲੈਂਦੇ ਆ। ਹੁਣ ਉਹ ਜ਼ਮਾਨਾ ਰਿਹਾ ਨਹੀਂ, ਹੁਣ ਤਾਂ ਜਿਹੜਾ ਲੋਕਾਂ ਨਾਲ ਮਿਲੂਗਾ, ਲੋਕਾਂ ਨਾਲ ਹੱਥ 'ਚ ਅੱਖ 'ਚ ਅੱਖ ਪਾ ਕੇ, ਹੱਥ 'ਚ ਹੱਥ ਪਾ ਕੇ ਗੱਲ ਕਰੂਗਾ, ਉਸੇ ਨਾਲ ਚੱਲਣਗੇ ਲੋਕ। ਹੁਣ ਉਹ ਜ਼ਮਾਨਾ ਲੰਘ ਗਿਆ ਕਿ ਮੈਂ ਫਲਾਨਾ ਲੀਡਰ ਹਾਂ ਜੀ, ਮੈਂ ਐਂ ਕਹਿਤਾ ਤਾਂ ਲੋਕ ਮੇਰੇ ਨਾਲ ਚੱਲਣਗੇ, ਨੋ ਉਹ ਜ਼ਮਾਨਾ ਨਹੀਂ ਹੈਗਾ। ਮਿਹਨਤਾਂ ਕਰਨੀਆਂ ਪੈਣਗੀਆਂ, ਲੋਕਾਂ ਦੇ ਵਿੱਚ ਜਾਣਾ ਪਊਗਾ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ ਪੈਣਗੀਆਂ, ਗਲੀ ਗਲੀ ਜਾਣਾ ਪਊਗਾ, ਘਰ ਘਰ ਜਾਣਾ ਪਊਗਾ, ਵਿੰਡੋ ਟੂ ਵਿੰਡੋ ਜਾਣਾ ਪਊਗਾ। ਤਾਂ ਲੋਕ ਅੱਜ ਕੱਲ੍ਹ ਵਧੀਆ ਗੱਲ ਹੈ, ਮੈਂ ਤਾਂ ਕਹਿਣਾ, ਇਹ ਤਾਂ ਮੈਂ ਹੀ ਸਿਖਾਏ ਨੇ ਨਾ, ਸਵਾਲ ਪੁੱਛਣੇ ਤਾਂ ਮੈਂ ਹੀ ਸਿਖਾਏ ਨੇ। ਸੰਗਰੂਰ ਜਦੋਂ ਮੈਂ ਕਹਿੰਦਾ ਹੁੰਦਾ ਸੀ ਤਾਂ ਸਵਾਲ ਪੁੱਛਿਆ ਕਰੋ, ਸਾਨੂੰ ਵੀ ਪੁੱਛਿਆ ਕਰੋ, ਮੈਨੂੰ ਵੀ ਪੁੱਛ ਲੈਂਦੇ ਨੇ, ਜਵਾਬ ਦਿੰਦਾ। ਜਵਾਬ ਦੇਣ 'ਚ ਤਾਂ ਮੈਂ ਕੋਈ ਆਨਾ ਕਰਨੀ ਤਾਂ ਕਰਾਂ ਨਾ ਜੇ ਕਿਸੇ ਗੱਲੋਂ ਕਾਣਾ ਹੋਵਾਂ। ਮੈਂ ਤਾਂ ਕਹਿੰਦਾ ਪੁੱਛੋ, ਪਰ ਉਹਨਾਂ ਨੂੰ ਵੀ ਪੁੱਛਿਓ ਵੀ ਆਹ ਐਂ ਕਿਉਂ। ਮੈਂ 1 ਨਵੰਬਰ ਨੂੰ ਡਿਬੇਟ ਰੱਖ ਲਈ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਵੀ ਉੱਥੇ ਆ ਕੇ ਆਪਾਂ ਰੋਜ਼ ਹਰ ਰੋਜ਼ ਮੇਰੇ ਵਿਰੁੱਧ ਬੋਲੀ ਜਾਂਦੇ ਹੋ, ਆ ਜਾਓ ਤੁਹਾਡੀਆਂ ਕੁਰਸੀਆਂ ਲਾਉਂਦੇ ਹਾਂ, ਆ ਜਾਓ ਬਹਿ ਕੇ ਗੱਲ ਕਰਦੇ ਹਾਂ। 1 ਨਹੀਂ ਆਇਆ, ਆਇਆ ਸੀ ਕੋਈ? 1 ਵੀ ਨਹੀਂ ਆਇਆ ਜੀ, ਬਸ ਗੱਲਾਂ ਕਰਨ ਨੂੰ ਨੇ। ਆ ਕੱਲ੍ਹ ਮੈਂ ਕਰੋੜ ਕਰੋੜ ਰੁਪਈਆ ਦਿੱਤਾ ਪਲੇਅਰਾਂ ਨੂੰ, ਆ ਪਰਸੋਂ ਨੌਕਰੀਆਂ ਦਿੱਤੀਆਂ 416, ਉਦੋਂ ਪਹਿਲਾਂ ਪੁਲਿਸ ਦੇ ਵਿੱਚ ਨੌਕਰੀਆਂ ਦਿੱਤੀਆਂ। ਕੋਈ ਇੱਕ ਬੋਲਿਆ ਵੀ ਬਹੁਤ ਬਹੁਤ ਵਧੀਆ ਕੰਮ ਕੀਤਾ ਸਰਕਾਰ ਨੇ? ਨਾ। ਕਿਸੇ ਵਿਰੋਧੀ ਪਾਰਟੀ ਵਾਲੇ ਨੇ ਕਿਹਾ ਜੀ ਸਾਡੇ ਜਿਹੜੇ ਪਲੇਅਰ ਗਏ ਸੀ ਓਲੰਪਿਕ 'ਚ, ਕਰੋੜ ਕਰੋੜ ਰੁਪਈਆ ਉਹਨਾਂ ਨੂੰ ਦੇਤਾ ਅਤੇ 15-15 ਉਹਨਾਂ ਨੂੰ ਵੀ ਦੇਤਾ ਜਿਹੜੇ ਗਏ ਸੀ, ਮੈਡਲ ਭਾਵੇਂ ਨਹੀਂ ਆਇਆ ਪਰ ਗਏ ਸੀ। ਕੋਈ ਬੋਲਿਆ? ਜ਼ਬਾਨ ਸੜਜੇ ਇਹਨਾਂ ਦੀ ਕਿ ਜੇ ਮੂੰਹੋਂ ਕੋਈ ਅੱਖਰ ਨਿਕਲੇ, ਨਾ ਜੀ ਤਾਰੀਫ ਨਹੀਂ ਕਰਨੀ, ਬਸ ਉਹੀ ਭਗਵੰਤ ਮਾਨ 'ਤੇ ਤਵਾ ਲਾਉਣਾ, ਇਹ ਐਂ ਕਿਉਂ ਬਣ ਗਿਆ, ਇਹ ਐਂ ਕਿਉਂ ਹੋ ਗਿਆ, ਇਹ ਗੱਡੀ ਦੀ ਮੂਲੀ ਸੀਟ 'ਤੇ ਕਿਉਂ ਬਹਿੰਦਾ, ਇਹ ਗੱਡੀ ਦੀ ਪਿਛਲੀ ਸੀਟ 'ਤੇ ਕਿਉਂ ਨਹੀਂ ਬਹਿੰਦਾ, ਇਹ ਐਂ ਵਿੱਚ ਗੱਡੀ ਅੱਧ 'ਚੋਂ ਕਿਉਂ ਰੋਕ ਲੈਂਦਾ, ਐਂ ਥੋੜ੍ਹੀ ਹੁੰਦਾ ਹੁੰਦਾ, ਇਹ ਵਿਧਾਨ ਸਭਾ 'ਚ ਹਰੇਕ ਸਵਾਲ ਦਾ ਜਵਾਬ ਆਪ ਕਿਉਂ ਦਿੰਦਾ, ਐਂ ਥੋੜ੍ਹੀ ਹੁੰਦਾ ਹੁੰਦਾ। ਲੈ ਦੱਸ ਆਹ ਗੱਲਾਂ ਨੇ, ਆਹ ਕੋਈ ਗੱਲਾਂ ਨੇ ਕਰਨ ਵਾਲੀਆਂ? ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕਰੋ। ਆਹ ਨਹਿਰਾਂ ਆ ਨਦੀਆਂ ਤੁਹਾਡੇ ਕੋਲ ਪਹੁੰਚ ਗਈਆਂ, ਉਹ ਕੱਸੀਆਂ ਦਾ ਪਾਣੀ 40-40 ਸਾਲ ਬਾਅਦ ਪਹੁੰਚਿਆ, ਇਦੋਂ ਪਹਿਲਾਂ ਕਦੇ ਇਹਨਾਂ ਨੇ ਗੱਲ ਕੀਤੀ ਸੀ ਪਾਣੀ ਦੀ? ਕਦੇ ਦਰਖਤਾਂ ਦੀ ਗੱਲ ਕੀਤੀ ਸੀ ਇਹਨਾਂ ਨੇ? ਨਾ। ਆਪਦੇ ਪੁੱਤ ਆਪਣੇ ਭਤੀਜੇ, ਆਪਦੇ ਹੀ ਸਾਲੇ ਆਪਦੇ ਹੀ ਜੀਜੇ, ਬਸ। ਸੋ ਵੀਰੋ ਥੋੜ੍ਹਾ ਜਿਹਾ ਔਖਾ ਹੈਗਾ ਕੰਮ, ਇਹ ਹੌਲੀ ਹੌਲੀ ਲੋਕਾਂ ਦੇ ਮਨ 'ਚ ਆਊਗੀ ਗੱਲ ਇਹ ਕਿ ਹਾਂ ਯਾਰ ਆਪਾਂ ਤਾਂ ਉਈ ਰਹਿ ਗਏ ਯਾਰ ਪਿੱਛੇ, ਅਤੇ ਹੁਣ ਪਾਣੀ ਪਹੁੰਚ ਗਿਆ, ਕੱਸੀਆਂ ਦਾ ਪਾਣੀ ਰੋਜ਼ ਪਹੁੰਚ ਰਿਹਾ। ਜਿੰਨੇ ਦਿਨ ਆਪਾਂ ਨੂੰ ਹੋ ਗਏ, 1800, ਇੱਕ ਕਿਸੇ ਨੇ ਮੈਨੂੰ ਡਾਟਾ ਭੇਜਿਆ, 1880 ਦਿਨ ਦੇ ਨੇੜੇ ਤੇੜੇ ਆਪਣੀ ਸਰਕਾਰ ਬਣੀ ਨੂੰ ਹੋ ਗਏ, 44,666 ਨੌਕਰੀਆਂ ਦਿੱਤੀਆਂ। ਇਸ ਹਿਸਾਬ ਨਾਲ 1 ਦਿਨ 'ਚ 51 ਨੌਕਰੀਆਂ ਬਣਦੀਆਂ ਨੇ, ਹਰ ਰੋਜ਼ 51 ਸਰਕਾਰੀ ਨੌਕਰੀਆਂ ਆਪਣੀ ਸਰਕਾਰ ਦੇ ਰਹੀ ਹੈ। ਤੁਹਾਡੇ ਵੀ ਰਿਸ਼ਤੇਦਾਰ ਹੋਣਗੇ, ਕੋਈ ਹੱਥ ਖੜਾ ਕਰ ਦਿਓ, ਕਿਸੇ ਨਾ ਕਿਸੇ ਨੂੰ ਨੌਕਰੀ ਮਿਲੀ ਹੋਊਗੀ, ਕੋਈ ਹੱਥ ਖੜਾ ਕਰ ਦਿਓ, ਕੋਈ ਰਿਸ਼ਤੇਦਾਰ ਨੂੰ, ਦੋਸਤ ਮਿੱਤਰ ਨੂੰ, ਉਹ ਪਿੱਛੇ ਹੱਥ ਖੜੇ ਹੋਏ। ਕੋਈ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦੀ ਸਿਫਾਰਿਸ਼ ਤਾਂ ਨਹੀਂ ਚੱਲੀ? ਨਾ। 1 ਘਰ 'ਚ 2-2 ਨੌਕਰੀਆਂ ਵੀ ਮਿਲ ਗਈਆਂ, 3-3 ਵੀ ਮਿਲ ਗਈਆਂ, ਬੱਚੇ ਬਾਹਰਲੇ ਮੁਲਕਾਂ 'ਚੋਂ ਵਾਪਸ ਆ ਰਹੇ ਨੇ,
ਜਦੋਂ ਮੈਂ ਗੱਲ ਕਹੀ ਸੀ ਉਦੋਂ ਇਹ ਮਜੀਠੀਏ ਹੋਰੀ ਆ ਜਿਹੜੇ ਦੂਜੇ ਮਜ਼ਾਕ ਉਡਾਉਂਦੇ ਸੀ, ਲੈ ਕੈਨੇਡਾ ਤੋਂ ਕਿਵੇਂ ਆ ਜਾਣਗੇ ਲੋਕ ਵਾਪਸ, ਹੁਣ ਆਉਂਦੇ ਨਹੀਂ, ਆਉਣ ਲੱਗ ਗਏ ਆ ਕੇ ਇੱਥੇ ਨੌਕਰੀਆਂ ਲੈਣ ਵਾਸਤੇ ਕੰਪੀਟੀਸ਼ਨ ਐਗਜ਼ਾਮਾਂ ਦੇ ਵਿੱਚ ਬੈਠਣ ਲੱਗ ਗਏ, ਆ ਕੇ ਇੱਥੇ ਬਿਜ਼ਨਸ ਕਰਨ ਬਾਰੇ ਗੱਲ ਕਰਨ ਲੱਗ ਗਏ। ਮੈਨੂੰ ਕੋਈ ਰੋਜ਼ ਫੋਨ ਆਉਂਦੇ ਆ, ਅਸੀਂ ਆ ਗਏ ਜੀ ਵਾਪਸ। ਮੈਂ ਕਿਹਾ ਆ ਜਾਓ ਆਪਾਂ ਆਪਣੀ ਧਰਤੀ ਠੀਕ ਕਰੀਏ, ਆਪਣੀ ਗੁਰੂਆਂ ਦੀ ਧਰਤੀ, ਆਪਣੀ ਸ਼ਹੀਦਾਂ ਦੀ ਧਰਤੀ, ਜਰਖੇਜ਼ ਧਰਤੀ, ਉਹ ਧਰਤੀ ਜਿੱਥੇ ਸ਼ਾਇਰ, ਗੁਰੂ, ਜਿਹੜੀਆਂ ਐਨ ਜੀ ਓਜ਼ ਅੱਜ ਵੀ ਸੇਵਾਦਾਰ, ਅੱਜ ਵੀ ਐਨ ਜੀ ਓ ਦਾ ਭਾਵ ਬਹੁਤ ਵੱਡਾ, ਬਾਬਾ ਸੇਵਾ ਸਿੰਘ ਜੀ ਆਪਣੀ ਸੇਵਾ ਕਰ ਰਿਹਾ, ਭਗਤ ਪੂਰਨ ਸਿੰਘ ਜੀ ਪਿੰਗਲਵਾਲੇ ਵਾਲੇ ਆਪਣੀ ਸੇਵਾ ਕਰ ਰਹੇ, ਉਹ ਕਿਹੜਾ ਕੋਈ ਨੌਕਰੀ ਮੰਗਦੇ ਜਾਂ ਸਰਕਾਰ 'ਚ ਕੋਈ ਅਹੁਦੇਦਾਰੀ ਮੰਗਦੇ ਆ? ਸੇਵਾ ਕਰਨ ਵਾਸਤੇ ਕੋਈ ਚੇਅਰਮੈਨੀ ਥੋੜ੍ਹੀ ਚਾਹੀਦੀ ਹੁੰਦੀ ਹੈ, ਸੇਵਾ ਕਰਨ ਵਾਸਤੇ ਇੱਛਾ ਸ਼ਕਤੀ ਚਾਹੀਦੀ ਹੁੰਦੀ ਹੈ। ਸੋ ਕਰੋ, ਸਰਕਾਰ ਐਪਰੀਸ਼ੀਏਟ ਕਰੂਗੀ, ਸਰਕਾਰ ਤੁਹਾਡੇ ਨਾਲ ਖੜੂਗੀ। ਸੋ ਬਿਜਲੀ ਹੋ ਗਈ, ਕਲੀਨਿਕ ਹੋ ਗਏ, ਸਕੂਲ ਹੋ ਗਏ, ਸੜਕ ਸੁਰੱਖਿਆ ਫੋਰਸ ਹੋ ਗਈ, ਨੌਕਰੀਆਂ ਹੋ ਗਈਆਂ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣਗੀਆਂ ਕਿ ਪੰਜਾਬ ਆਹ ਵੀ ਤਰੱਕੀ ਕਰ ਗਿਆ, ਆਹ ਵੀ ਤਰੱਕੀ ਕਰ ਗਿਆ। ਬਸ ਇੱਕ ਤਾਂ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਇਹ ਜੋ ਕਹਿੰਦੇ ਰਹਿੰਦੇ ਹਰ ਰੋਜ਼, ਅਤੇ ਦੂਜਾ ਆਪਾਂ ਨੇ ਕਿਸੇ ਨੂੰ ਮਾੜਾ ਨਹੀਂ ਬੋਲਣਾ ਸੋਸ਼ਲ ਮੀਡੀਆ 'ਚ ਕੋਈ ਕਮੈਂਟਾਂ ਕਮੁੰਟਾਂ 'ਤੇ, ਉਹ ਤਾਂ ਲੜਨ ਨੂੰ ਫਿਰਦੇ ਆ, ਉਹ ਤਾਂ ਕਹਿੰਦੇ ਸਾਡੇ ਨਾਲ ਲੜੋ। ਜਦੋਂ ਕੋਈ ਪਹਿਲਵਾਨ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹ ਹਾਰਨ ਲੱਗਦਾ ਨਾ, ਫਿਰ ਉਹ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ ਕੰਨ 'ਤੇ ਦੰਦੀ ਵੱਢ ਲਈ, ਹੈ ਨਾ, ਕਦੇ ਐਂ ਉਹ ਇਹ ਕੰਮਾਂ 'ਤੇ ਆਏ ਹੋਏ ਆ ਹੁਣ ਉਹ। ਬਸ ਉਹਨਾਂ ਨੂੰ ਇਹੀ ਪੰਗਾ, ਇਹੀ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ ਮੰਤਰੀ ਕਿਉਂ ਬਣ ਗਏ, ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੇ ਨਾਲ ਜਿਵੇਂ ਚੱਲਿਓ ਉਦਾਂ ਹੀ ਚੱਲੋ, ਨਹਾਰ ਪੰਜਾਬ ਦੇ, ਰੰਗਲੇ ਪੰਜਾਬ ਦੇ ਰੰਗ 2.5 ਸਾਲਾਂ 'ਚ ਦਿਖਣ ਲੱਗ ਗਏ, ਹੁਣ ਹੋਰ ਗੂੜੇ ਹੋਣਗੇ, ਇਹ ਹੋਰ ਗੂੜੇ ਹੋਣਗੇ, ਕਿਉਂਕਿ ਸੁਜੀਤ ਪਾਤਰ ਜੀ ਨੇ ਲਿਖਿਆ ਕੀ ਹੋਇਆ ਜੇ ਪੱਤ ਚੜਾਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਤੁਸੀਂ ਫੁੱਲਾਂ ਜੋਗੀ ਜ਼ਮੀਨ ਰੱਖਿਓ, ਕਲਮੇ ਮੈਂ ਲੱਭ ਕੇ ਲਿਆਉਂਗਾ, ਐਸੇ ਪੰਜਾਬ ਦੀ ਧਰਤੀ 'ਤੇ ਗੁਲਾਬ ਦੇ ਫੁੱਲ, ਐਸੇ ਪੰਜਾਬ ਦੀ ਧਰਤੀ 'ਤੇ ਗਿੱਧੇ ਭੰਗੜੇ ਪਹਿਣਗੇ, ਖੁਸ਼ੀਆਂ ਦੇ ਸਮਾਗਮ ਹੋਣਗੇ, ਰੰਗਲਾ ਨੱਚਦਾ ਵੱਸਦਾ ਹੱਸਦਾ ਪੰਜਾਬ ਬਣੂਗਾ। ਇਹ ਕੋਈ ਕਮੀ ਨਹੀਂ ਸਾਡੀ ਮਿਹਨਤ 'ਚ, ਕੋਈ ਕਮੀ ਨਹੀਂ ਪਰਮਾਤਮਾ ਵੱਲੋਂ, ਸਾਨੂੰ ਬਹੁਤ ਬਲੈਸਡ ਧਰਤੀ ਹੈ, ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਹਰ ਧਰਮ 'ਤੇ ਸਾਡੇ ਲੋਕ ਰਹਿੰਦੇ ਨੇ, ਉੱਧਰ ਕੀ ਹੈ ਹਾਲ, ਆ ਜਿਹੜੇ ਸਾਨੂੰ ਸੈਂਟਰ ਵਾਲੇ ਕਹਿੰਦੇ ਰਹਿੰਦੇ ਨਾ ਲਾਅ ਐਂਡ ਆਰਡਰ, ਉਹ ਮੈਂ ਕਿਹਾ ਤੁਸੀਂ ਆਪਦਾ ਯੂਪੀ ਦੇਖ ਲਓ, ਤੁਸੀਂ ਹਰਿਆਣਾ ਦੇਖ ਲਓ ਆਪਦਾ, ਤੁਹਾਨੂੰ ਕਰਫਿਊ ਲਾਉਣੇ ਪੈਂਦੇ ਆ ਰਾਮਨੌਮੀ ਵੇਲੇ, ਸਾਡੇ ਇੱਥੇ ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਈਦਾਂ ਸ਼ਬਰੀਦਾਂ, ਸਾਡੀਆਂ ਹਨੂੰਮਾਨ ਜੈਨਤੀਆਂ, ਸਾਡੇ ਕ੍ਰਿਸਮਿਸ ਦੇ ਫੰਕਸ਼ਨ, ਅਸੀਂ ਸਾਰੇ ਇਕੱਠੇ ਮਨਾਉਂਦੇ ਹਾਂ, ਇਕੱਠੇ ਮਿਲ ਕੇ ਮਨਾਉਂਦੇ ਹਾਂ। ਸਾਡੇ ਜਦੋਂ ਦੀ ਸਰਕਾਰ ਆਈ ਹੈ ਇੱਕ ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ 'ਚ ਕਰਫਿਊ ਨਹੀਂ ਲਾਉਣਾ ਪਿਆ, ਆਹ ਹਰਿਆਣੇ ਵਾਲਿਆਂ ਨੂੰ ਪੁੱਛ ਲਓ, ਉਹ ਨੂੰਹ ਦੇ ਵਿੱਚ 4 ਮਹੀਨੇ ਕਰਫਿਊ ਲਾਉਣਾ ਪੈ ਗਿਆ, ਉਹ ਯੂਪੀ 'ਚ ਰੋਜ਼ ਇਹੋ ਜਿਹਾ ਪੰਗਾ ਪਿਆ ਹੁੰਦਾ। ਸੋ ਸਾਡੇ ਲੋਕ ਤਾਂ ਮਿਲ ਜੁਲ ਕੇ ਰਹਿਣ ਵਾਲੇ ਲੋਕ ਹੈ, ਬਸ ਸਾਨੂੰ ਸਾਡੇ ਹੱਕ ਦੇ ਦਿਆ ਕਰੋ, ਭੀਕ ਅਸੀਂ ਮੰਗਣ ਨਹੀਂ ਜਾਣਦੇ, ਹੱਕ ਅਸੀਂ ਛੱਡਣ ਨਹੀਂ ਜਾਣਦੇ, ਹੱਕ ਸਾਡੇ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ ਆਪਦੇ, ਅਸੀਂ ਤਾਂ ਮਸਤ ਫੌਜਾਂ ਨੇ ਸਾਡੇ ਕੋਲ ਤਾਂ। ਸੋ ਇਸ ਕਰਕੇ ਤੁਹਾਨੂੰ ਇੱਥੇ ਕਹਿਣ ਆਇਆ ਅੱਜ ਦੇ ਦਿਨ, ਭੈਣਾਂ ਨੂੰ ਖਾਸ ਤੌਰ 'ਤੇ ਬਹੁਤ ਬਹੁਤ ਵਧਾਈਆਂ, ਰੱਖੜੀ ਦਾ ਤਿਉਹਾਰ ਹੈ, ਬਹੁਤ ਸਾਰੀਆਂ ਕੁੜੀਆਂ ਨੇ ਮੈਨੂੰ ਰੱਖੜੀ ਭੇਜੀ ਹੈ,
ਡਾਕ ਰਾਹੀਂ ਵੀ ਭੇਜੀ ਹੈ, ਈਮੇਲ 'ਤੇ ਵੀ, ਅਤੇ ਮੈਂ ਉਹਨਾਂ ਭੈਣਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਵੀ ਕਰਦਾ ਅਤੇ ਨਾਲ ਇਹ ਵੀ ਕਹਿੰਦਾ ਕਿ ਅਸੀਂ ਤੁਹਾਡੇ ਭਰਾ, ਅਸੀਂ ਧੀਆਂ ਦੀਆਂ ਇੱਜ਼ਤਾਂ ਹਿਫਾਜ਼ਤਾਂ ਉਹਨਾਂ ਦੇ ਮਾਨ ਸਨਮਾਨ 'ਚ ਵਾਧਾ ਕਰਾਂਗੇ। ਅਸੀਂ ਉਹ ਲੋਕ ਹਾਂ ਜਿਹੜੇ ਹੋਰਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਵੀ ਕੁਰਬਾਨੀਆਂ ਦਿੰਦੇ ਰਹੇ ਹਾਂ। ਸੋ ਇਸ ਕਰਕੇ ਸਾਡੀਆਂ ਧੀਆਂ ਤਰੱਕੀ ਕਰਨ, ਸਾਡੀਆਂ ਭੈਣਾਂ ਤਰੱਕੀ ਕਰਨ, ਔਰ ਰੱਖੜੀ ਦੇ ਮੌਕੇ 'ਤੇ ਫਾਇਰ ਬ੍ਰਿਗੇਡ ਦੇ ਵਿੱਚ ਪਹਿਲੀ ਵਾਰ ਹੋਊਗਾ। ਅਸੀਂ ਕਾਨੂੰਨ ਥੋੜ੍ਹੇ ਜਿਹੇ ਬਦਲੇ ਨੇ, ਪਹਿਲਾਂ ਸਖਤ ਸੀਗੇ, ਉਹਦੇ ਕਰਕੇ ਕੁੜੀਆਂ ਨਹੀਂ ਆ ਸਕਦੀਆਂ ਸੀ, ਹੁਣ ਅਸੀਂ ਕਾਨੂੰਨ ਥੋੜ੍ਹੇ ਜਿਹੇ ਨਰਮ ਕਰਕੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਸਾਡੀਆਂ ਧੀਆਂ ਅਤੇ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹ ਕੰਮ ਕਰਨਗੀਆਂ ਫਾਇਰ ਬ੍ਰਿਗੇਡ ਦੇ ਵਿੱਚ। ਦੇਸ਼ 'ਚ ਕਿਤੇ ਵੀ ਕੁੜੀਆਂ ਨਹੀਂ ਹੈਗੀਆਂ, ਕਿਉਂਕਿ ਰੂਲ ਥੋੜ੍ਹੇ ਜਿਹੇ ਔਖੇ ਕਰ ਰੱਖੇ ਸੀ, ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਸੋ ਆਂਗਣਵਾੜੀ 'ਚ ਕੱਲ੍ਹ ਹੀ ਅਜੇ ਅਨਾਊਂਸਮੈਂਟ ਕਰਕੇ ਆਇਆ ਪਰਸੋਂ ਕਿ 3000 ਹੋਰ ਨੌਕਰੀਆਂ ਆਂਗਣਵਾੜੀ 'ਚ ਭੈਣਾਂ ਨੂੰ ਧੀਆਂ ਦੇਵਾਂਗੇ। ਸੋ ਸਾਡੀਆਂ ਕੁੜੀਆਂ ਕਿਸੇ ਪੱਖੋਂ ਵੀ ਕੰਮ ਨਹੀਂ। ਇਸ ਵਕਤ ਹੈਰਾਨ ਹੋ ਜਾਓਗੇ, ਲਿਖ ਲਓ, ਪੱਤਰਕਾਰ ਵੀ ਬੈਠੇ ਨੇ, ਇਸ ਵਕਤ ਜਦੋਂ ਮੈਂ ਬੋਲ ਰਿਹਾ ਤਾਂ ਪੰਜਾਬ ਦੇ ਵਿੱਚ 6 ਕੁੜੀਆਂ SSP ਨੇ, 8 ਕੁੜੀਆਂ DC ਲੱਗੀਆਂ ਹੋਈਆਂ। ਪਹਿਲੀ ਵਾਰ ਹੋਇਆ ਇਤਿਹਾਸ 'ਚ 6 ਕੁੜੀਆਂ SSP ਨੇ ਪੰਜਾਬ ਦੀਆਂ, 8 DC ਨੇ। ਅਸੀਂ ਧੀਆਂ ਨੂੰ ਬਰਾਬਰ ਦਾ ਦਰਜਾ ਦੇ ਰਹੇ ਹਾਂ। ਸਾਡੇ 'ਤੇ ਜੋ ਕਲੰਕ ਜਿਹਾ ਲੱਗ ਗਿਆ ਸੀਗਾ ਕਿ ਧੀਆਂ ਨੂੰ ਮਾਰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ, ਉਹ ਧੋਤਾ। ਅਸੀਂ ਇਹੀ ਕਹੂੰਗਾ, ਮੈਂ ਤਾਂ ਪਾਰਲੀਮੈਂਟ 'ਚ ਵੀ ਬੋਲਿਆ ਸੀ ਕਿ ਇੱਕ ਧੀ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ, ਉਹ ਧੀ ਜਿਹੜੀ ਹਜੇ ਪੇਟ 'ਚ ਹੈ, ਜਿਹੜੀ ਜੰਮੀ ਨਹੀਂ ਹਜੇ, ਉਹ ਪੇਟ 'ਚੋਂ ਆਪਣੇ ਮਾਂ ਨਾਲ ਗੱਲ ਕਰ ਰਹੀ ਹੈ ਕਿ ਆ ਜਾ ਬੈਠ ਨਹੀਂ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ, ਮਾਵਾਂ ਹੀ ਨੇ ਜੰਮ ਦੀਆਂ, ਕੀ ਪਤਾ ਮੈਂ ਜੰਮ ਦੇਵਾਂ, ਕੋਈ ਅਗੰਬੜਾ ਮਰਦ ਨਹੀਂ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨਹੀਂ ਮਾਏ। ਸੋ ਧੀਆਂ ਨੂੰ ਜੰਮਣ ਦਾ ਮੌਕਾ ਵੀ ਦਿਓ, ਉਡਾਰੀਆਂ ਮਾਰਨ ਦਾ ਮੌਕਾ ਦਿਓ, ਕੀ ਪਤਾ ਕਿਹੜੀ ਕੁੱਖ 'ਚੋਂ ਕਿਹੜਾ ਯੋਧਾ ਪੈਦਾ ਹੋ ਜੇ। ਸੋ ਆਪਾਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਨਾਲ ਮੈਂ ਭੈਣਾਂ ਨੂੰ ਮੁਬਾਰਕਬਾਦ ਦਿੰਦਾ, ਔਰ ਸਾਰੇ ਭਰਾਵਾਂ ਨੂੰ ਵੀ ਕਿ ਸੁਖੀ ਵੱਸਦੇ ਰਹੋ, ਤੰਦਰੁਸਤ ਰਹੋ, ਭੈਣ ਭਰਾਵਾਂ ਦਾ ਪਿਆਰ ਬਣਿਆ ਰਹੇ, ਪਰਿਵਾਰਾਂ ਦਾ ਪਿਆਰ ਬਣਿਆ ਰਹੇ, ਔਰ ਸੱਚਾ ਗੁਰੂ ਲਾਦੋ ਰੇ, ਸਾਨੂੰ ਗੁਰੂ ਇੱਥੇ ਲੱਭ ਕੇ ਸੱਚੇ ਤਾਂ ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਰਹੀਏ। ਦੋਨੇ ਹੱਥ ਜੋੜ ਕੇ ਦੋ ਨਾਰੇ ਲਾ ਦਿਓ, ਇਨਕਲਾਬ ਬੋਲੇ ਸੋਨਿਆ।